ਲੁਧਿਆਣਾ ਦੇ ਬਹੁ ਚਰਚੇ ਤ੍ਰਿੰਕਲ ਮਰਡਰ ਕੇਸ ਦੇ ਮੁੱਖ ਆਰੋਪੀ ਮਨਜੀਤ ਔਰ ਫਲੰਬਰ ਨੂੰ ਜਲੰਧਰ ਤੋਂ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਰਿੰਕਲ ਦੇ ਕਤਲ ਦੀ ਸਾਜ਼ਿਸ਼ ਘੜਨ ਦੇ ਇਲਜ਼ਾਮ ਵਿੱਚ ਲੁਧਿਆਣਾ ਦੇ ਕਾਂਗਰਸੀ ਕੌਂਸਲਰ ਗੁਰਦੀਪ ਸਿੰਘ ਨੀਟੂ ਅਤੇ ਉਸਦੇ ਮੁੰਡੇ ਸੰਨੀ ਤੇ ਪੁਲਿਸ ਨੇ ਕੇਸ ਦਰਜ ਕੀਤਾ ਸੀ। ਕੌਂਸਲਰ ਦੇ ਮੁੰਡੇ ਸੰਨੀ ਨੇ ਰਾਜਨੀਤਿਕ ਰੰਜਿਸ਼ ਤਹਿਤ ਰਿੰਕਲ ਦੀ ਸੁਪਾਰੀ ਮਨਮੀਤ ਨੂੰ ਦਿੱਤੀ ਸੀ। ਇਸ ਕੇਸ ਵਿੱਚ ਪੁਲਿਸ ਨੇ ਪਹਿਲਾਂ ਵੀ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ। ਮਨਮੀਤ ਫਰਾਰ ਚੱਲ ਰਿਹਾ ਸੀ। ਮਨਮੀਤ ਔਰ ਫਲੰਬਰ ਨੇ ਸਾਥੀਆਂ ਨਾਲ ਮਿਲ ਕੇ ਰਿੰਕਲ ਦਾ ਕਤਲ ਕੀਤਾ ਸੀ। ਕਾਂਗਰਸੀ ਕੌਂਸਲਰ ਦਾ ਮੁੰਡਾ ਸਨੀ ਹੁਣ ਵੀ ਜੇਲ੍ਹ ਵਿੱਚ ਹੈ। ਰਿੰਕਲ ਕਤਲ ਕੇਸ ਵਿੱਚ ਕਾਂਗਰਸੀ ਕੌਂਸਲਰ ਗੁਰਦੀਪ ਨੀਟਾ 'ਤੇ ਵੀ 120B ਦੇ ਤਹਿਤ ਕੇਸ ਦਰਜ ਕੀਤਾ ਸੀ। DCP ਇਨਵੈਸਟੀਗੇਸ਼ਨ ਗੁਰਮੀਤ ਸਿੰਘ ਨੇ ਦੱਸਿਆ ਕਿ ਮਨਮੀਤ ਔਰ ਲੰਬੜ ਜਲੰਧਰ ਦੇ ਦਕੋਹਾ ਇਲਾਕੇ ਦਾ ਰਹਿਣ ਵਾਲਾ ਹੈ। ਉਸ 'ਤੇ 5 ਕੇਸ ਪਹਿਲਾਂ ਵੀ ਦਰਜ ਹਨ। ਉਸ ਦੇ ਨਾਲ ਇੱਕ ਹੋਰ ਆਰੋਪੀ ਜਤਿਨ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਵਾਰਦਾਤ ਕਰਨ ਦੀ ਤਾਕ ਵਿੱਚ ਸਨ ਕਿ ਜਤਨ ਦਾ ਵੀ ਕ੍ਰਿਮੀਨਲ ਬੈਕਗ੍ਰਾਊਂਡ ਹੈ। ਬਿਊਰੋ ਫਿਰ ਅਚਾਨਕ ਨਿਊਜ਼ ਜਲੰਧਰ। ਕਮਿਸ਼ਨਰੇਟ ਪੁਲਿਸ ਨੂੰ ਇੱਕ ਬਹੁਤ ਵਧੀਆ ਕਾਮਯਾਬੀ ਹਾਸਲ ਹੋਈ ਜਦੋਂ ਕਿ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇੱਧਰ ਰਾਮਾ ਮੰਡੀ ਏਰੀਏ ਦੇ ਵਿੱਚ ਕੋਈ ਲੁੱਟਾਂ ਖੋਹਾਂ ਕਰਨ ਵਾਲੇ ਜਿਹੜੇ ਘੁੰਮ ਰਹੇ ਨੇ, ਤਾਂ ਇਮੀਡੀਏਟਲੀ ਜਿਹੜੇ ਸਰਦਾਰ ਪਰਮਿੰਦਰ ਸਿੰਘ ਜੀ ਨੇ ਇੱਥੇ ADCP 1 ਇਹਨਾਂ ਦੇ ਧਿਆਨ 'ਚ ਆਇਆ। ਇਹਨਾਂ ਨੇ ਆਪਦੇ ਹਿਸਾਬ ਨਾਲ ਸੋਰਸ ਆਪਦੇ ਐਕਟੀਵੇਟ ਕਰਕੇ ਅਤੇ ਇਹ ਬੰਦਿਆਂ ਨੂੰ ਆਪਾਂ ਜਿਹੜਾ ਗ੍ਰਿਫਤਾਰ ਕਰ ਲਿਆ। ਇਹਨਾਂ ਦੇ ਵਿੱਚ ਅਸੀਂ ਦੋ ਬੰਦੇ ਜਿਹੜੇ ਉਹ ਮੌਕੇ 'ਤੇ ਗ੍ਰਿਫਤਾਰ ਕਰ ਲਏ, ਇੱਕ ਮਨਮੀਤ ਅਤੇ ਦੂਜਾ ਸੀਗਾ ਜਿਹੜਾ ਜਤਨ। ਇਹ ਚਾਰ ਬੰਦੇ ਜਿਹੜੇ ਇਹਦੇ ਭੱਜਣ ਦੇ ਵਿੱਚ ਕਾਮਯਾਬ ਹੋ ਗਏ। ਇਹ ਬੰਦਿਆਂ ਦਾ ਪ੍ਰੋਫਾਈਲ ਇਹ ਹੈ ਕਿ ਇਹ ਹਾਈਵੇ ਤੋਂ ਜਿਹੜੀਆਂ ਲੁੱਟਾਂ ਖੋਹਾਂ ਕਰਨੀਆਂ ਪਲੱਸ ਫਰੌਤੀਆਂ ਲੈ ਕੇ ਜਿਹੜੇ ਮਰਡਰ ਕਰਨਾ, ਸੋ ਇਸ ਤਰ੍ਹਾਂ ਦੇ ਕੰਟਰੈਕਟ ਕਰਾਈ ਵੀ ਕਰਦੇ ਸੀਗੇ। ਅਤੇ ਇਹ ਜਿਹੜੇ ਦੋ ਬੰਦੇ ਆ ਇਹ ਗ੍ਰਿਫਤਾਰ ਕਰਕੇ ਇਹਨਾਂ ਤੋਂ ਪੁੱਛਗਿੱਛ ਕੀਤੀ ਆ। ਇਹ ਜਿਹੜੇ ਇਹ ਲੈਸ ਕਰਦੇ ਆ ਵੀ ਅਸੀਂ ਇੱਕ ਜਿਹੜਾ ਮਨਮੀਤ ਹੈ ਇਹ ਲੁਧਿਆਣੇ ਜਿਹੜਾ ਰਿੰਕਲ ਮਰਡਰ ਕੇਸ ਸੀ ਆ ਉਹਦੇ ਵਿੱਚ ਇਹ ਵਾਂਟਡ ਹੈ। ਉਹਦੇ ਵਿੱਚ ਬਿਲਕੁਲ ਬਾਈ ਨੇਮ ਇਹਦੀ ਜਿਹੜੀ FIR ਹੈ ਉਹਦੇ 'ਚ ਇਹ ਵਾਂਟਡ ਆ, ਉਹਦੇ 'ਚ ਐਬਸਕਾਊਂਡਿੰਗ ਸੀਗਾ ਇਹ। ਦੂਸਰਾ ਜਿਹੜਾ ਯਤਨ ਹੈ ਇਹ ਵੀ ਜਿਹੜਾ ਇਹ ਵੀ ਇਹੀ ਕੰਮ ਕਰਦਾ ਵਾ। ਸੋ ਜ਼ਿਆਦਾ ਇਹਨਾਂ ਦਾ ਜਿਹੜਾ ਕਲੀਅਰ ਜਿਹੜੀ ਹੋਊਗੀ ਸਾਡੇ ਵੀ ਇਹਨਾਂ ਨੇ ਕਿੰਨੀਆਂ ਵਾਰਦਾਤਾਂ ਕੀਤੀਆਂ। ਇੱਕ ਪ੍ਰਿੰਸ ਐਂਡ ਸੁੱਖਾ ਇਹ ਦੋਨੇ ਜਿਹੜੇ ਉੱਥੋਂ ਫਰਾਰ ਹੋ ਗਏ ਆ, ਇਹ ਦੋਨੇ ਜੀਜਾ ਸਾਲਾਂ ਨੇ ਆਪਸ ਦੇ ਵਿੱਚ। ਇਹਨਾਂ ਦੇ ਵਿੱਚੋਂ ਇਹਨਾਂ ਕੋਲ ਵੈਪਨ ਵੀ ਹੈ, ਇਹਨਾਂ ਕੋਲ ਪਲੱਸ ਇਹਨਾਂ ਦੀ ਜਿਹੜੀ ਨੋਵਾ ਕਾਰ ਹੈ ਉਹ ਪਤਾ ਨਹੀਂ ਇਹਨਾਂ ਦੀ ਹੈ ਜਾਂ ਚੋਰੀ ਦੀ ਹੈ, ਉਹ ਫੜ ਕੇ ਅਤੇ ਆਪਾਂ ਫਿਰ ਆਪਾਂ ਜਿਹੜਾ ਸਹੀ ਪਤਾ ਲੱਗੂਗਾ ਵੀ ਕਿੰਨੇ ਜਿਹੜੇ ਇਹਨਾਂ ਦੇ ਕਿੰਨਾ ਕ੍ਰਾਈਮ ਕਮਿਟ ਕੀਤਾ। ਹੁਣ ਤੱਕ ਇਹ ਦੋ ਇਹਦੇ ਜਿਹੜਾ ਮਨਮੀਤ ਦੇ ਖਿਲਾਫ ਟੋਟਲ 4 ਕੇਸ ਰਜਿਸਟਰਡ ਹੈ ਆਲਰੇਡੀ। ਪੰਜਵਾਂ ਜਿਹੜਾ ਅਸੀਂ ਕੱਲ੍ਹ ਰਜਿਸਟਰ ਕੀਤਾ ਉਹ ਆਫ ਚੱਲ ਲੜਾਈ ਝਗੜਿਆਂ ਦੇ ਕੇਸ ਨੇ, ਰਾਮਾ ਮੰਡੀ ਦੇ ਨੇ, ਮੇਰਾ ਹੋਰ ਸਾਰੇ ਰਾਮਾ ਮੰਡੀ ਦੇ ਆ ਕਰਨੀ ਹੈ। ਇਹਨਾਂ ਨੇ ਪਲੈਨਿੰਗ ਕਰ ਰਹੇ ਸੀਗੇ ਲੇਕਿਨ ਉਹਦੇ ਇਹਦਾ ਮਿਡ ਸਟਾਫ ਇਹ ਕੈਚ ਹੋ ਗਏ। ਫੈਮਿਲੀ ਬੈਕਗਰਾਊਂਡ ਜਿਹੜਾ ਮਨਮੀਤ ਹੈ ਅਤੇ ਮਕੈਨੀਕਲ ਇੰਜੀਨੀਅਰਿੰਗ ਦਾ ਡਿਪਲੋਮਾ ਕੀਤਾ ਵਾ, ਦੂਸਰਾ ਵੀ 10-12 ਪੜ੍ਹਿਆ ਵਾ ਅਤੇ ਕੋਈ ਕੰਮ ਕਾਰ ਕੁਛ ਨਹੀਂ ਕਰਦੇ ਆਹੀ ਹੈ ਸਾਰੀ ਦਿਹਾੜੀ। ਇਸ ਲਾਈਨ ਛੋਟੀ ਛੋਟੀਆਂ ਲੜਾਈਆਂ ਕੀਤੀਆਂ, ਪਹਿਲਾਂ 323-324 ਦੇ ਬੱਚੇ ਹੋਏ, ਉਹ ਤੋਂ ਫਿਰ ਅੱਗੇ ਅੱਗੇ ਫਿਰ ਫਰੌਤੀਆਂ 'ਤੇ ਸ਼ੁਰੂ ਹੋ ਗਏ ਜਿੱਦਾਂ ਲੁਧਿਆਣੇ ਵਾਲਾ ਰਿੰਕਲ ਮਰਡਰ ਕੇਸ, ਉਹਦੇ 'ਚ ਇੱਥੋਂ ਕੰਟਰੈਕਟ ਕਿਲਰ